ਅੱਜ ਤੋਂ 100-150 ਸਾਲ ਪਹਿਲਾਂ ਨਾ ਰਾਜੇ ਮਹਾਰਾਜਿਆਂ ਦੇ ਬੱਚੇ ਪੜ੍ਹਦੇ ਸੀ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਸ਼ੁਰੂ ਬਹੁਤ ਲੇਟ ਹੋਈ ਹੈ। ਆ ਜਦੋਂ ਦੇਸ਼ ਆਜ਼ਾਦ ਹੋਇਆ, ਡੈਮੋਕ੍ਰੈਟਿਕ ਸਿਸਟਮ ਬਣਿਆ ਤਾਂ ਸਕੂਲ ਬਣੇ ਆ। ਪਹਿਲੇ ਵੇਲਿਆਂ ਦੇ ਵਿੱਚ ਵੱਡੇ ਬੰਦਿਆਂ ਦੇ ਬੱਚੇ ਪੜ੍ਹਾਏ ਜਾਂਦੇ ਸੀ, ਗਰੀਬ ਦੇ ਬੰਦੇ ਦਾ ਦਿਮਾਗ ਨਹੀਂ ਸੀ ਖੋਲ੍ਹਣ ਦਿੰਦੇ, ਬੰਦੇ ਨੂੰ ਪੜ੍ਹਾਇਆ ਨਹੀਂ ਸੀ ਜਾਂਦਾ ਵੀ ਤੂੰ ਨਹੀਂ ਪੜ੍ਹ ਸਕਦਾ, ਤੇਰਾ ਦਿਮਾਗ ਡੈਡੀ ਰਹਿਣਾ ਚਾਹੀਦਾ, ਤੂੰ ਪਸ਼ੂ ਹੈ ਤਾਂ ਪਸ਼ੂ ਰਵੇਂ, ਜੇ ਤੇਰਾ ਦਿਮਾਗ ਚੱਲ ਪਿਆ ਤੂੰ ਸਵਾਲ ਕਰਨ ਲੱਗ ਜਾਏਗਾ। ਵੱਡੇ ਵੱਡੇ ਅਮੀਰ ਬੰਦਿਆਂ ਦੇ ਬੱਚੇ ਪੜ੍ਹਦੇ ਸੀ, ਗਰੀਬ ਦਾ ਬੱਚਾ ਨਹੀਂ ਸੀ ਪੜ੍ਹ ਸਕਦਾ। ਸਾਊਥ ਦੇ ਵਿੱਚ ਯੂਨੀਵਰਸਿਟੀਆਂ ਬਣੀਆਂ, ਦੇਸ਼ ਚਲਾਉਣ ਵਾਲੇ ਜਿੱਥੇ ਪੜ੍ਹਦੇ ਰਹੇ ਹੈ ਉਹ ਪਹਿਲਾਂ ਬਣ ਗਈਆਂ ਸੀ ਯੂਨੀਵਰਸਿਟੀਆਂ, ਉੱਥੇ ਆਮ ਬੰਦਾ ਨਹੀਂ ਭਰਤੀ ਕੀਤਾ, ਖਾਸ ਸ਼੍ਰੇਣੀ ਦੇ ਕੁਝ ਬੰਦਿਆਂ ਨੂੰ ਹੀ ਪੜ੍ਹਾਇਆ ਉੱਥੇ ਵੀ ਦੇਸ਼ ਆਉਣ ਵਾਲੇ ਸਮੇਂ 'ਚ ਇਹ ਲੋਕ ਚਲਾਉਣਗੇ। ਉਹ ਪੜ੍ਹਾਈ ਵੀ ਵੱਖਰੀ ਕਰਾਈ ਉਹਨਾਂ ਨੂੰ, ਤਾਂ ਕਰਕੇ ਕਿਤੇ ਨਾ ਕਿਤੇ ਦਿਮਾਗ 'ਚ ਸੋਚੋ ਵੀ ਜੇ ਆ ਤੇ ਹੁਣ ਮੌਜਾਂ ਲੱਗੀਆਂ ਪਈਆਂ, ਜੇ ਅੱਜ ਪੁਰਾਣਾ ਜ਼ਮਾਨਾ ਹੁੰਦਾ ਨਿਆਣਿਆਂ ਨੂੰ ਕਿਤੇ ਕੈਨੇਡਾ ਜਾਣ ਦਿੰਦੇ, ਆ ਹਰ ਇੱਕ ਬੱਚੇ ਲਈ ਰਾਹ ਖੁੱਲਿਆ ਪਿਆ, ਬਸ ਦਿਮਾਗ ਜਿਹੜੇ ਨੇ ਨਾ ਵਿਕਸਿਤ ਹੋ ਗਏ, ਡੈਮੋਕ੍ਰੈਟਿਕ ਸਿਸਟਮ ਆਉਣ ਕਰਕੇ ਫਾਇਦਾ ਹੋਇਆ, ਲੋਕਤੰਤਰ ਆਉਣ ਕਰਕੇ, ਨਹੀਂ ਤਾਂ ਇੰਨਾ ਵੀ ਕਿੱਥੇ ਪੜ੍ਹ ਲੈਣਾ ਸੀ ਸਾਡੇ ਬੱਚਿਆਂ ਨੇ, ਇੰਨਾ ਵੀ ਸ਼ੁਕਰ ਕਰੋ। ਤੇ ਬਾਕੀ ਇੱਕ ਗੱਲ ਹੋਰ ਹੈ, ਇੱਕ ਪਾਸੇ ਪੜ੍ਹਨ ਨਹੀਂ ਦਿੱਤਾ ਤੇ ਦੂਜੇ ਪਾਸੇ ਸਾਡਾ ਦਿਮਾਗ ਇਹੋ ਜਿਹਾ ਫਿੱਟ ਕਰਿਆ ਵੀ ਨਿਆਣੇ ਪੜ੍ਹਾਉਣੇ ਨਹੀਂ। ਮੈਂ ਤੁਹਾਨੂੰ ਦੱਸਦਾ ਸਾਡੇ ਆਮ ਨਾ ਰਿਸ਼ਤੇਦਾਰੀਆਂ ਦੇ ਵਿੱਚ ਮੈਂ ਵੇਖਿਆ ਇੱਕ ਪਰਿਵਾਰ, ਉਹ ਸਾਡੇ ਅੱਗੇ ਰਿਸ਼ਤੇਦਾਰ ਸੀ ਤੇ ਗੁੜੀਆ ਮੁੰਡਾ ਪੜ੍ਹਨ ਪਾਤਾ, ਮੁੰਡਾ ਪੜ੍ਹਾਇਆ, ਲੜਕੀ ਨੂੰ 5 ਤੋਂ ਵੱਧ ਨਹੀਂ ਪੜ੍ਹਾਇਆ, ਕਹਿੰਦੇ ਤੈਨੂੰ ਨਹੀਂ ਪੜ੍ਹਾਉਣਾ, ਕੁੜੀ ਨਹੀਂ ਪੜ੍ਹਾਈ। ਤੇ ਅੱਜ ਜ਼ਮਾਨਾ ਜਿਹੜਾ ਅੱਜ ਅਨਪੜ੍ਹ ਲੜਕੀ ਨਾਲ ਰਿਸ਼ਤਾ ਕਰਦਾ ਕੋਈ, ਬੋਲਿਓ ਜਰਾ, ਅੱਜ ਤੇ ਹਰੇਕ ਬੰਦਾ ਕਹਿੰਦਾ ਕੁੜੀ ਪੜ੍ਹੀ ਚਾਹੀਦੀ। ਸਾਡੇ ਕਿਸੇ ਗੱਲ ਦੇ ਉੱਤੇ ਵਿਚਾਰ ਨਹੀਂ ਕਰਦੇ, ਕਦੇ ਇਹਨਾਂ ਗੱਲਾਂ ਨੂੰ ਸੋਚਦੇ ਨਹੀਂ। ਅੱਛਾ ਉਸ ਵੇਲੇ ਕਹਿੰਦੇ ਸੀ ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਪੜ੍ਹਨ ਭੇਜਣੇ, ਅਸੀਂ ਨਹੀਂ ਪੜ੍ਹਨ ਭੇਜਣੇ, ਐ ਅੜੀ ਕਰਕੇ ਬੈਠੇ, ਪਿੰਡ ਵਾਲੇ ਸਕੂਲ ਨਹੀਂ ਪੜ੍ਹਨ ਭੇਜੀ ਕੁੜੀ, ਚੱਲ ਜੇ ਪਿੰਡ ਵਾਲੇ ਨਹੀਂ, ਅਗਲਾ ਕਹਿੰਦਾ ਨਾਭੇ ਤੱਕ ਜਾਊ, ਨਾਭੇ ਪੜ੍ਹਨ ਭੇਜ ਦੇ, ਨਹੀਂ ਮੈਂ 10 ਕਰਾਣੀਆਂ ਨੇ, ਅਸੀਂ ਨਹੀਂ ਕੁੜੀਆਂ ਬਾਹਰ ਜਾ ਕੇ ਖਰਾਬ ਹੋ ਜਾਂਦੇ ਨੇ, ਨਿਆਣੇ ਵਿਗੜ ਜਾਂਦੇ ਨੇ, ਉਹਨੂੰ ਨਾਭੇ ਤੱਕ ਪੜ੍ਹਨ ਨਹੀਂ ਭੇਜਿਆ। ਤੇ ਅੱਜ ਸਿਸਟਮ ਇਹੋ ਜਿਹਾ ਹੋ ਗਿਆ, ਅੱਜ ਕੈਨੇਡਾ ਤੱਕ ਵੀ ਭੇਜਣ ਨੂੰ ਤਿਆਰ ਬੈਠਾ, ਕਹਿੰਦੇ ਭੇਜਾਂਗੇ। ਜ਼ਮਾਨਾ ਬਦਲਿਆ ਕਿ ਨਹੀਂ ਬਦਲਿਆ ਬੋਲੋ, ਪਿੱਟ ਸਿਆਪਾ ਪਾ ਕੇ ਬਦਲਦੇ ਆ, ਬਦਲਦੇ ਅਸੀਂ ਵੀ ਜਾਂਦੇ ਹੀ ਆ। ਮੁੜ ਕੇ ਇੰਨਾ ਖਲਾਰਾ ਪਾ ਕੇ, ਇੰਨਾ ਢਾਂਚਾ ਵਿਗਾੜ ਕੇ ਫੇਰ ਬਦਲਦੇ ਆ। ਅੱਜ ਲੜਕੀਆਂ ਨੂੰ ਦੱਸੋ ਕੈਨੇਡਾ ਤੱਕ ਵੀ ਲੋਕ ਪੜ੍ਹਨ ਭੇਜਣ ਨੂੰ ਤਿਆਰ ਨੇ, ਵੀ ਸਾਡੀ ਧੀ ਜੇ ਪੜ੍ਹਨ ਜਾਣਾ ਚਾਹੁੰਦੀ ਹੈ ਤੇ ਪੜ੍ਹੇ। ਤੇ ਅੱਗੇ ਪਿੰਡ ਵਾਲੇ ਸਕੂਲ ਤੱਕ ਨਹੀਂ, 25 ਸਾਲ ਪਹਿਲਾਂ ਪਿੰਡ ਵਾਲੇ ਸਕੂਲ ਵਿੱਚ ਵੀ ਪੜ੍ਹਨ ਨਹੀਂ ਸੀ ਜਾਣ ਦਿੰਦੇ, ਕਹਿੰਦੇ ਨਹੀਂ ਪੜ੍ਹਾਉਣਾ, ਐਂ ਰੂਹ ਕਰੇ। ਪਰ ਬਦਲ ਗਿਆ ਕਿ ਨਹੀਂ ਜ਼ਮਾਨਾ? ਤੇ ਜੇ ਕਿਤੇ ਸਮਾਜ ਵਿਗਿਆਨੀ ਜਿਹੜੇ ਆ ਸਾਡੇ, ਜਿਹੜੇ ਬੰਦੇ ਸਮਾਜ ਦੀ ਘਾੜਤ ਘੜਦੇ ਆ, ਪਹਿਲਾਂ ਸੋਚ ਲੈਂਦੇ, ਅੱਜ ਤੋਂ 40 ਸਾਲ ਪਹਿਲਾਂ ਸੋਚ ਲੈਂਦੇ ਵੀ ਜੇ ਮੁੰਡੇ ਪੜ੍ਹਦੇ ਆ ਤੇ ਕੁੜੀ ਨੂੰ ਵੀ ਪੜ੍ਹਨ ਭੇਜੀਏ ਆਪਾਂ, ਨੁਕਸਾਨ ਕੀ ਹੋਣਾ ਸੀ? ਅੱਜ ਅਸੀਂ 20 ਸਾਲ ਅੱਗੇ ਹੁੰਦੇ, 20 ਸਾਲ ਅਸੀਂ ਅੱਗੇ ਹੁੰਦੇ, ਪਰ ਅੱਜ ਵੀ ਮੰਨੇ ਆ ਪਿੱਟ ਸਿਆਪਾ ਪਾ ਕੇ, ਲੜਾਈਆਂ ਕਰਕੇ, ਹੁਣ ਅੱਕ ਗਏ, ਹੁਣ ਕਹਿੰਦੇ ਵੀ ਜਾ ਹੀ ਰਹੇ ਨੇ, ਹੁਣ ਅਸੀਂ ਚੁੱਪ ਕਰ ਜਾਓ। ਮੈਨੂੰ ਚੇਤਾ ਹੈ ਜੀ, ਅੱਜ ਤੋਂ ਨਾ 25-27 ਸਾਲ ਪਹਿਲਾਂ ਵਿਆਹ ਜਦੋਂ ਵੇਖਦੇ ਸੀ ਸਾਡੇ ਪਿੰਡਾਂ ਦੇ ਵਿੱਚ, ਵੇਖਿਆ ਰਿਸ਼ਤੇਦਾਰੀ 'ਚ ਵੇਖਿਆ, ਲੜਕੀ ਨੇ ਜਦੋਂ ਵਿਆਹ ਕੇ ਆਉਣਾ, ਜਦੋਂ ਕੁੜੀ ਨੇ ਆਉਣਾ ਨਾ, ਫੇਰੇ ਜਦੋਂ ਹੁੰਦੇ ਆਨੰਦ ਕਾਰਜ, ਤੇ ਲੜਕੀ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਚਾਦਰ 'ਚ ਲਪੇਟ ਕੇ ਲਿਆਉਂਦੇ ਸੀ, ਜਮਾਂ ਟਕੀ ਹੋਈ ਅੰਨੀ ਬਣ ਕੇ, ਮਤਲਬ ਇਹੋ ਜਿਹੇ ਹਿਸਾਬ ਨਾਲ ਵੱਡਾ ਚਾਦਰਾ ਉਹਦੇ ਤੇ ਦਿੱਤਾ ਹੁੰਦਾ ਸੀ, ਬਿਲਕੁਲ ਸਾਰੇ ਦੇ ਸਰੀਰ ਨੂੰ ਢੱਕ ਕੇ ਲਿਆਉਂਦੇ, ਇਦਾਂ ਲਿਆਉਂਦੇ, ਘੁੰਡ ਵੱਡੇ ਵੱਡੇ ਕੱਢਣੇ, ਫਿਰ ਉਹ ਇਦਾਂ। ਸਾਡੇ ਰਿਸ਼ਤੇਦਾਰੀ ਦੇ ਵਿੱਚ ਨਾ, ਸਾਡੇ ਉੱਥੇ ਵਿਆਹ ਹੋਇਆ ਤੇ ਮੈਂ ਖੁਦ ਇਹ ਗੱਲ ਵੇਖੀ, ਪਹਿਲੀ ਵਾਰੀ ਵੇਖਿਆ ਵੀ ਇੱਕ ਲੜਕੀ ਦੇ ਆਨੰਦ ਕਾਰਜਾਂ ਦੇ ਉੱਤੇ ਅੱਧਾ ਕੁ ਘੁੰਡ ਕੱਢਿਆ ਸੀ, ਸਾਰਾ ਨਹੀਂ ਸੀ ਕੱਢਿਆ, ਅੱਧਾ ਕੁ ਘੁੰਡ, ਇੰਨਾ ਅੱਧਾ ਕੁ ਘੁੰਡ ਕੱਢਿਆ। ਤੇ ਉਹ ਜਿਹੜੀ ਉਹਦੀ ਸੱਸ ਸੀ, ਜਦੋਂ ਪਾਣੀ ਵਾਰਨ ਲੱਗੀ ਉਹਨੂੰ ਗੁੱਸਾ ਚੜ ਗਿਆ ਵੀ ਇਹ ਤੇ ਪਹਿਲੇ ਦਿਨ ਹੀ ਅੱਧਾ ਘੁੰਡ, ਉਦੋਂ ਬਿਲਕੁਲ ਹੀ ਰਿਵਾਜ਼ ਨਹੀਂ ਸੀ।
ਉਹਨੇ ਨਾ ਇੱਥੋਂ ਫੜ ਕੇ ਘੁੰਡੋ ਦਾ ਪਹਿਲੇ ਦਿਨ ਅਜੇ ਚੂਰੀ ਨਹੀਂ ਖਾਧੀ ਉਹ ਖਵਾਉਂਦੇ ਹੁੰਦੇ ਨੇ ਨਾ ਬਿਠਾ ਕੇ ਧੀ ਪੁੱਤ ਨੂੰ ਚੂਰੀ ਅਜੇ ਚੂਰੀ ਨਹੀਂ ਖਾਧੀ ਅਜੇ ਉਹ ਆਈ ਹੋਈ ਹੈ ਤੇ ਦੇਹਲੀ ਚ ਖੜੀ ਲੜਕੀ ਦੇ ਦੇਹਲੀ ਚ ਖੜੀ ਦੇ ਜਦੋਂ ਉਹਨੇ ਵੇਖਿਆ ਵੀ ਐ ਪਾਣੀ ਵਾਰ ਪਾਣੀ ਉਹਨੇ ਬਾਅਦ ਚ ਵਾਰਿਆ ਇੱਥੋਂ ਫੜ ਕੇ ਉਹਦੀ ਚੁੰਨੀ ਅੱਧਕ ਚ ਸੀ ਖਿੱਚ ਕੇ ਥੱਲੇ ਕਰਤੀ ਸਾਰਿਆਂ ਦੇ ਵਿੱਚ ਸੱਸ ਨੇ ਵੀ ਇਹਦਾ ਮੂੰਹ ਅੱਧਾ ਨੰਗਾ ਹੈ ਅੱਧਾ ਮੂੰਹ ਨੰਗਾ ਹੈ ਉਹ ਇੰਨਾ ਗੁੱਸਾ ਚੜ ਗਿਆ ਉਹਨੂੰ ਤੇ ਉਹ ਜਿਹੜੀ ਲੜਕੀ ਪਹਿਲੇ ਦਿਨ ਇੰਨੇ ਰਿਸ਼ਤੇਦਾਰਾਂ ਚ ਮੂਵੀ ਬਣਦੀ ਵਿੱਚ ਉਹਦੀ ਬੇਇੱਜ਼ਤੀ ਹੋ ਗਈ ਮੁੜ ਕੇ ਉਹਨੇ ਨਹੀਂ ਸੱਸ ਨੂੰ ਫਤਿਹ ਬੁਲਾਈ ਵੀ ਇਹ ਸੱਸ ਹੈ ਮੇਰੀ ਐਸੀ ਨਫ਼ਰਤ ਪੈਦਾ ਹੋ ਗਈ ਉਹਦੇ ਮਨ ਚ ਵੀ ਕਿੱਪਾ ਪੰਗਾ ਕੀ ਪੈਣ ਲੱਗਿਆ ਸੀ ਹੁਣ ਵੇਖਿਓ ਇੰਨੇ ਕਲੇਸ਼ ਇੰਨੀਆਂ ਲੜਾਈਆਂ ਸੱਸ ਜਿੰਨਾ ਚਿਰ ਰਹੀ ਉਹਨੇ ਸੇਵਾ ਨਹੀਂ ਕੀਤੀ ਉਹਨੇ ਸੱਸ ਨੂੰ ਸੱਸ ਨਹੀਂ ਸਮਝਿਆ ਸੱਸ ਲੱਤਾਂ ਘੜੀਸਦੀ ਮਰ ਗਈ ਬੈਰ ਪੈ ਗਏ ਇਹਨਾਂ ਗੱਲਾਂ ਕਰਕੇ ਤੇ ਅੱਜ ਹੁਣ ਵੀ ਇਦਾਂ ਹੁੰਦਾ ਪਿਆ ਹੁਣ ਵੀ ਏਡੇ ਏਡੇ ਘੁੰਡ ਕੱਢੇ ਹੋਏ ਹੁੰਦੇ ਆ ਉਹ ਬਦਲ ਤੇ ਅਸੀਂ ਵੀ ਸਾਰੇ ਜਾਂਦੇ ਹੀ ਆ ਪਰ ਪਿੱਟ ਸਿਆਪਾ ਪਾ ਕੇ ਕਰਦੇ ਆ ਕਰਦੇ ਵੀ ਅਸੀਂ ਵੀ ਜੇ ਕਿਤੇ ਸਾਡੇ ਸਮਾਜ ਦੇ ਵਿੱਚ ਢਾਂਚਾ ਹੋਵੇ ਨਾ ਗੱਲਬਾਤ ਹੋਵੇ ਪਹਿਲਾਂ ਵਿਚਾਰਿਆ ਜਾਵੇ ਹਰੇਕ ਮਸਲੇ ਨੂੰ ਤੇ ਹੋ ਸਕਦਾ ਹੈ ਅੱਜ ਜਿੱਥੇ ਨਾ ਸੁਣੋ ਜਿੱਥੇ ਸਾਡੀਆਂ ਧੀਆਂ ਪੜੀਆਂ ਹੈ ਮੇਰੇ ਉਹ ਬਜ਼ੁਰਗੋ ਵੀਰੋ ਉੱਥੇ ਸਾਡੀਆਂ ਭੈਣਾਂ ਵੀ ਪੜੀਆਂ ਹੋਈਆਂ ਚਾਹੀਦੀਆਂ ਸੀ ਜਿੱਥੇ ਮੇਰਾ ਪਿਓ ਮਾੜਾ ਮੋਟਾ ਅੱਠਵੀਂ ਪਾਸ ਹੈ ਮੇਰੀ ਭੂਆ ਵੀ ਅੱਠਵੀਂ ਪਾਸ ਚਾਹੀਦੀ ਸੀ ਅੱਜ ਅਸੀਂ ਤਿਆਰ ਹੋ ਗਏ ਪਹਿਲਾਂ ਕਿਉਂ ਨਹੀਂ ਮੰਨੇ ਤੇ ਅਜੇ ਵੀ ਜਿਹੜੀਆਂ ਗਲਤ ਰੀਤਾਂ ਸਾਡੇ 'ਚ ਬਣੀਆਂ ਉਹਨਾਂ ਨੂੰ ਤੋੜੋ ਜਿਹਦੇ ਕਰਕੇ ਸਾਡਾ ਵਿਕਾਸ ਰੁਕਿਆ ਪਿਆ ਅਸੀਂ ਖੁੱਲ ਨਹੀਂ ਰਹੇ ਖੁੱਲਣ ਦਾ ਮਤਲਬ ਇਹ ਨਹੀਂ ਵੀ ਵਿਗੜ ਜਾਓ ਖੁੱਲਣ ਦਾ ਮਤਲਬ ਇਹ ਨਹੀਂ ਵੀ ਪੁੱਠੇ ਸਿੱਧੇ ਕੰਮ ਕਰੋ ਖੁੱਲਣ ਦਾ ਮਤਲਬ ਇਹ ਹੈ ਜਿਹੜੀ ਚੀਜ਼ ਖੁੱਲਣੀ ਹੋਈ ਖੁੱਲਣੀ ਹੈ ਜਿਹਦੇ ਖੁੱਲੇ ਬਿਨਾਂ ਗੁਜ਼ਾਰਾ ਨਹੀਂ ਹੋਣਾ ਉਹਨੂੰ ਉਹਦੇ 'ਚ ਰੋਕ ਨਾ ਲਾ ਉਹਨੂੰ ਖੁੱਲਣ ਦੇ ਉੱਥੇ ਰੋਕ ਨਾ ਲਾ ਉੱਥੇ ਪਾਬੰਦੀਆਂ ਨਾ ਲਾ ਤੇ ਜੇ ਤੂੰ ਨਹੀਂ ਖੁੱਲਣ ਦਏਗਾ ਅਗਲੇ ਨੇ ਪੱਟ ਕੇ ਤੈਨੂੰ ਪਰੇ ਸਿੱਟ ਦੇਣਾ ਖੁੱਲ ਤੇ ਉਹਨੇ ਫਿਰ ਵੀ ਜਾਣਾ ਹੀ ਨਹੀਂ ਆਖੋ ਸਤਨਾਮ ਫਿਰ ਮਗਰ ਮਗਰ ਮਿਣਕ ਮਿਣਕ ਕਰਦਾ ਫਿਰੇਗਾ ਫਿਰ ਨਹੀਂ ਤੇਰੀ ਸੁਣੀ ਜਾਣੀ ਉਹਦੇ ਨਾਲੋਂ ਚੰਗਾ ਹੈ ਇੱਜ਼ਤ ਨਾਲ ਆਪਾਂ ਇਹਨਾਂ ਮਸਲਿਆਂ ਤੇ ਵਿਚਾਰ ਕਰੀਏ ਜਿਹਦੇ ਕਰਕੇ ਸਾਡਾ ਸਮਾਜ ਜਿਹੜਾ ਹੈ ਅਸੀਂ ਸਮਾਜ ਦੇ ਨਾਲ ਕਦਮ ਮਿਲਾ ਸਕੀਏ ਪਿੱਛੇ ਨਾ ਰਹਿ ਜਾਈਏ ਕਿਤੇ ਪਿੱਛੇ ਨਾ ਰਹਿ ਜਾਈਏ ਕਿਤੇ ਅਸੀਂ ਸਮਾਜ ਦੇ ਨਾਲ ਕਦਮ ਮਿਲਾ ਕੇ ਤੁਰੀਏ ਅੱਗੇ ਨੂੰ ਵਧੀਏ ਤਰੱਕੀ ਕਰੀਏ ਅੱਜ ਨਿਆਣਿਆਂ ਨੂੰ ਬੱਚੀਆਂ ਨੂੰ ਪੜ੍ਹਾਉਣ ਦਾ ਸਮਾਂ ਪੜ੍ਹਾਓ ਖੁੱਲ ਕੇ ਕਈ ਚੀਜ਼ਾਂ ਦੇ ਵਿੱਚ ਤੁਹਾਨੂੰ ਖੁੱਲ ਦੇਣੀ ਪੈਣੀ ਬੱਚਿਆਂ ਨੂੰ ਕਈ ਜਗ੍ਹਾ ਆਪਣੇ ਨਿਆਣਿਆਂ ਨੂੰ ਖੁੱਲ ਦੇਣੀ ਪੈਣੀ ਹੈ ਤਾਂ ਕਰਕੇ ਸਾਡਾ ਜਿਹੜਾ ਬਾਹਰਲਾ ਢਾਂਚਾ ਸੀ ਉੱਥੇ ਤੇ ਵਿਕਾਸ ਹੋਣ ਦਿੱਤਾ ਹੀ ਨਹੀਂ ਉਹ ਤੇ ਢਾਂਚਾ ਸਾਡਾ ਬੰਦ ਹੀ ਰਿਹਾ ਵੀ ਇੱਥੇ ਤੇ ਪੜ੍ਹਨਗੇ ਹੀ ਅਮੀਰਾਂ ਦੇ ਬੱਚੇ ਤੇ ਜਿਹੜਾ ਸਾਡਾ ਧਾਰਮਿਕ ਮਨੌਤਾਂ ਸਾਡੇ ਦਿਮਾਗ 'ਚ ਐਸੀਆਂ ਵਾੜਤੀਆਂ ਉਹਨਾਂ ਨੇ ਵੀ ਸਾਡਾ ਬੇੜਾ ਗਰਕ ਕਰਤਾ ਕਈ ਚੀਜ਼ਾਂ ਐਸੀਆਂ ਸਾਡੇ ਦਿਮਾਗ 'ਚ ਵਾੜੀਆਂ ਜਿਹਦੇ ਕਰਕੇ ਵਿਕਾਸ ਹੋਣਾ ਸੰਭਵ ਨਹੀਂ ਸੰਭਵ ਨਹੀਂ ਤਾਂ ਕਰਕੇ ਆਹ ਜਿਹੜਾ ਆਹ ਪਿੰਗਲਾਪਨ ਹੈ ਇਹ ਨਹੀਂ ਹੋਣਾ ਚਾਹੀਦਾ ਦਿਮਾਗ ਖੋਲ੍ਹੋ ਤੇ ਸਾਡੇ ਗੁਰੂ ਸਾਹਿਬ ਨੇ ਸਾਨੂੰ ਤਿੱਖੇ ਕੀਤਾ